ਤੁਹਾਨੂੰ ਸਾਹ ਹਾਂਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਸਰ ਮੈਂ ਤੁਹਾਨੂੰ ਸਵਾਲ ਦੋ ਕਿ ਸਿੱਧੇ ਜਿਹੇ ਮੇਰੇ ਕਿ ਇੱਦਾਂ ਵੀ ਹੁੰਦਾ ਵੀ ਜਦੋਂ ਜਿੱਥੇ ਜਿੱਥੇ ਤੁਸੀਂ ਦਿਮਾਗ ਆਉਂਦੇ ਜੇ ਜਾਂ ਇੱਦਾਂ ਆਉਂਦੇ ਜੇ ਉੱਥੇ ਵਿਵਾਦ ਕਿਉਂ ਹੁੰਦੇ ਆ ਕਿ ਤੁਹਾਡੇ ਕਰਕੇ ਹੁੰਦੇ ਆ ਕਿਸ ਚੀਜ਼ ਕਰਕੇ ਹੁੰਦੇ ਆ? ਅਸਲ 'ਚ ਵਿਵਾਦ ਜਿਹੜਾ ਵਾ ਨਾ ਉਹ ਕੁਝ ਤੇ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਜਿਹੜੀਆਂ ਹੁੰਦੀਆਂ ਲੋਕਲ ਪ੍ਰੋਬਲਮ ਹੈਗੀਆਂ ਕਮੇਟੀਆਂ ਦਾ ਤੁਹਾਨੂੰ ਪਤਾ ਵਾਦ ਵਾਦ ਆਪਣੇ ਹੁੰਦੇ ਆ, ਕੁਝ ਬੰਦੇ ਸਹਿਮਤ ਆ ਪ੍ਰੋਬਲਮ ਦਾ ਕੁਝ ਨਹੀਂ ਸਹਿਮਤ ਹੁੰਦੇ। ਬਾਕੀ ਗੱਲ ਆ ਵੀ ਪ੍ਰਚਾਰ ਤੋਂ ਤਕਲੀਫ ਜਿਹਨਾਂ ਦੀਆਂ ਦੁਕਾਨਾਂ ਤੱਕ ਹੁੰਦੀਆਂ ਵਾ ਜਿਹਨਾਂ ਨੂੰ ਸਤ ਗੁਰਮਤ ਦੇ ਪ੍ਰਚਾਰ ਤੋਂ ਪ੍ਰੋਬਲਮ ਆ, ਠੀਕ ਹੈ, ਜਿਵੇਂ ਕਹਿ ਲਓ ਸਿੱਧੀ ਗੱਲ ਆ ਜਿਹੜੇ ਕਾਫੀ ਮਰਿਆ ਤੋਂ ਭਗੋੜੇ ਲੋਕ ਆ ਕਿਤੇ ਨਾ ਕਿਤੇ ਬਾਬਿਆਂ ਦੇ ਨਾਲ ਉਹਨਾਂ ਦੀ ਜਿਹੜੀ ਆ ਅਖੌਤੀ ਸ਼ਰਧਾ ਜੁੜੀ ਹੋਈ ਆ, ਠੀਕ ਹੈ, ਜਦੋਂ ਉਹਨਾਂ ਨੂੰ ਇਸ ਪ੍ਰਚਾਰ ਤੋਂ ਸੱਟ ਵੱਜਦੀ ਆ ਉਹ ਫਿਰ ਚਾਹੁੰਦੇ ਆ ਵੀ ਇਹ ਪ੍ਰਚਾਰ ਹੋਣਾ ਨਹੀਂ ਚਾਹੀਦਾ, ਭਾਵੇਂ ਉਹ ਗੁਰਦੁਆਰਾ ਸਾਹਿਬ ਦੇ ਵਿੱਚ ਪੁਲਿਸ ਆਉਣ ਦੀ ਗੱਲ ਵਾ, ਠੀਕ ਹੈ, ਕਿਉਂਕਿ ਜਦੋਂ ਮੰਨ ਲਓ ਵੀ ਤੁਹਾਨੂੰ ਜੇ ਕੋਈ ਨਹੀਂ ਵਿਚਾਰ ਚੰਗੀ ਲੱਗਦੀ ਤਾਂ ਤੁਸੀਂ ਨਾ ਸੁਣੋ, ਬਹਾਨਾ ਬਾਹਰ ਗਏ ਜੀ ਸੰਗਤਾਂ ਨਹੀਂ ਸੁਣਨਾ ਚਾਹੁੰਦੀਆਂ, ਠੀਕ ਹੈ, ਸੰਗਤਾਂ ਸੁਣਨਾ ਚਾਹੁੰਦੀਆਂ ਇਹਨਾਂ ਲੋਕਾਂ ਨੂੰ ਪ੍ਰੋਬਲਮ ਆ ਕੁਝ ਲੋਕਾਂ ਨੂੰ, ਠੀਕ ਹੈ, ਜੇ ਸੰਗਤਾਂ ਨਾ ਸੁਣਨਾ ਚਾਹੁੰਦੀਆਂ ਹੁਣ ਤਾਂ ਸੰਗਤਾਂ ਆਉਣੀ ਕਿਉਂ, ਸੰਗਤਾਂ ਸੁਣਨਾ ਚਾਹੁੰਦੀਆਂ ਇਹਨਾਂ ਲੋਕਾਂ ਦੀ ਆਪਣੇ ਦੁਕਾਨਾਂ ਪਰ ਕਈ ਲੋਕ ਕਹਿੰਦੇ ਜਾਂ ਇੱਦਾਂ ਪ੍ਰਭਾਵ ਜਾਂਦਾ ਵਾ ਕਿ ਤੁਸੀਂ ਜੇ ਭਾਈ ਪੰਥ ਸੀ ਸਿੰਘ ਆ ਭਾਈ ਰਣਜੀਤ ਸਿੰਘ ਢੰਡਰੀਆਂ ਵਾਲਾ ਇਹ ਤੁਹਾਡਾ ਇੱਕ ਧੜਾ ਆ ਵੀ ਇਹ ਧੜਾ ਆ ਤੇ ਜਿਹਦੇ ਕਰਕੇ ਪੰਥ ਚ ਵਿਵਾਦ ਪੈਦਾ ਹੁੰਦੇ ਆ ਇਹਦਾ ਪ੍ਰਭਾਵ ਜਾਂਦਾ ਆ ਵੀ ਇੱਕ ਧੜਾ ਤੁਹਾਡਾ ਇੱਕ ਧੜਾ ਤੁਸੀਂ ਜਾਣ ਕੇ ਇਹੋ ਜਿਹੀਆਂ ਗੱਲਾਂ ਕਰਦੇ ਜੇ ਵੀ ਜਿਹਦੇ ਨਾਲ ਵਿਵਾਦ ਪੈਦਾ ਹੁੰਦਾ ਆ ਇਹ ਤੁਹਾਡਾ ਧੜਾ ਆ ਇਹ ਤੁਸੀਂ ਧੜਾ ਕਿਉਂ ਬਣਾਇਆ ਤਿੰਨਾਂ ਜਾਣਿਆਂ ਨੇ? ਪਹਿਲੀ ਗੱਲ ਤੇ ਹੈ ਕਿ ਇਹ ਤਾਂ ਮੇਰੇ ਖਿਆਲ ਸੰਗਤਾਂ ਨੂੰ ਪਤਾ ਲੱਗ ਚੁੱਕਾ ਕਿ ਜਿੰਨੇ ਵੀ ਇਹ ਪ੍ਰਚਾਰਕ ਤੁਸੀਂ ਨਾ ਲਿਆ ਭਾਵੇਂ ਭਾਈ ਪੰਥੂ ਸਿੰਘ ਆ ਭਾਵੇਂ ਭਾਈ ਰਣਜੀਤ ਸਿੰਘ ਆ ਇਹ ਗੁਰਬਾਣੀ ਦੀ ਵਿਚਾਰ ਕਰਦੇ ਆ, ਠੀਕ ਹੈ, ਸਾਡੇ ਅਸੀਂ ਗੁਰਬਾਣੀ ਦੀ ਵਿਚਾਰ ਨੂੰ ਸੰਗਤਾਂ ਨੂੰ ਸਮਝਾਉਂਦੇ ਹਾਂ, ਇਹਨਾਂ ਨੇ ਗੁਰਬਾਣੀ ਸੁਣਾਈ ਨੀ ਸੰਗਤਾਂ ਨੂੰ, ਬਾਬਿਆਂ ਦੀਆਂ ਗਾਪ ਕਹਾਣੀਆਂ ਸੁਣਾ ਰਹੀਆਂ ਅੱਜ ਤੱਕ, ਇਹ ਜਿਹੜੀ ਗੱਲ ਧੜੇ ਦੀ ਗੱਲ ਕਰਦੇ ਆ ਕਿ ਜਿਹੜਾ ਤੱਤ ਗੁਰਮਤ ਦੀ ਗੱਲ ਉਹ ਧੜਾ ਪੰਜਾਬ ਬਣਨਾ, ਹੁਣ ਇਹ ਡੇਰੇਦਾਰ ਵਾ ਡੇਰੇਦਾਰ ਜਿਹੜੇ ਆ ਇਹਨਾਂ ਦੇ ਧੜੇ ਆਪਣੇ ਬਣੇ ਹੋਏ ਆ, ਇਹਨਾਂ ਨੇ ਬਣਾਤਾ ਸਭ ਇਹ ਲੜਾਈਆਂ ਪਾਉਣਾ ਚਾਹੁੰਦੇ ਆ, ਤੁਸੀਂ ਦੱਸੋ ਵੀ ਜਿਹੜਾ ਪ੍ਰਚਾਰਕ ਇਹ ਸੋਚ ਕੇ ਜਾਊਗਾ ਮੈਂ ਸੰਗਤਾਂ ਨੂੰ ਖੁਸ਼ ਕਰਨਾ ਜਿੱਦਾਂ ਦੀ ਸੰਗਤ ਬੈਠੀ ਆ ਉਦਾਂ ਦੀ ਵਿਚਾਰ ਉੱਥੇ ਲੈਣੀ ਆ, ਕਦੀ ਲੜਾਈ ਨਹੀਂ ਪੈਣੀ, ਇਹੋ ਕੁਝ ਹੋਇਆ ਸਾਡੀ ਕੌਮ ਦਾ, ਫਿਰ ਤੁਹਾਡਾ ਕਹਿੰਦਾ ਉਹ ਤੁਹਾਡਾ ਧੜਾ ਨਹੀਂ ਗਾ ਨਾ, ਫਿਰ ਤੁਹਾਡਾ ਧੜਾ ਕੀ ਤੁਸੀਂ ਕਿਸ ਜੀ ਤੁਹਾਡਾ ਧੜਾ ਕਿਹੜਾ ਆ? ਧੜਾ ਗੁਰੂ ਤੱਤ ਜਿਵੇਂ ਕਹਿੰਦਾ ਹਮਰਾ ਧੜਾ ਰਹਿਆ ਸਮਾਈ, ਆਪਣਾ ਧੜਾ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰ ਸੰਗਤਾਂ ਨੂੰ ਰੱਖਣੀ ਆ, ਕਿਸੇ ਨੂੰ ਚੰਗੀ, ਹੁਣ ਕਿਹੜਾ ਪ੍ਰਚਾਰਕ ਚਾਹੁੰਦਾ ਮੇਰਾ ਵਿਰੋਧ ਹੋਵੇ? ਜਦੋਂ ਆਪਾਂ ਤੱਤ ਗੁਰਮਤ ਦੀ ਗੱਲ ਸੰਗਤਾਂ ਨੂੰ ਲੱਗਦੇ ਹਾਂ ਸਾਨੂੰ ਹਰ ਦੁਕਾਨ ਚ ਇਹ ਗੱਲ ਦਾ ਪਤਾ ਵਾ ਕਿ ਦੋ ਚਾਰ 7-10% ਜਿਹੜੇ ਲੋਕ ਵਾ ਔਖੇ ਹੋ ਕੇ ਜਾਂਦੇ ਆ, ਕਿਉਂ? ਕਿਉਂਕਿ ਕਿਤੇ ਨਾ ਕਿਤੇ ਉਹਨਾਂ ਦੀ ਜਿਹੜੀ ਆ ਜਿਹੜੀ ਅਖੌਤੀ ਸ਼ਰਧਾ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਕਿਤੇ ਨਾ ਕਿਤੇ ਬੰਦਿਆਂ ਨਾਲ ਜੁੜੀ ਹੋਈ ਆ, ਕਰਮ ਕਾਂਡ ਕਰਦੇ ਆ, ਪਰ ਇਸ ਗੱਲ ਦੀ ਪ੍ਰਵਾਹ ਨਹੀਂ ਕਰਦੇ। ਹੁਣ ਬਹੁਤ ਪ੍ਰਚਾਰਕ ਹੈ ਜਿਹਨਾਂ ਦੀ ਐਂ ਕਰਕੇ ਲੜਾਈ ਨਹੀਂ ਪਈ, ਕਿਉਂ ਨਹੀਂ ਪਈ? ਕਿਉਂਕਿ ਉਹਨਾਂ ਦੇ ਜਦੋਂ ਜਿਹੋ ਜਿਹੇ ਬੰਦੇ ਬੈਠੇ ਆ ਉਹ ਜਿਹਨਾਂ ਨੇ ਗੱਲ ਕਰ ਲੈਣੀ, ਉੱਥੋਂ ਲੜਾਈ ਪੈਣੀ ਹੈ। ਜਦੋਂ ਤੱਤ ਗੁਰਮਤ ਦੀ ਗੱਲ ਹੋਣੀ ਆ, ਗੁਰਮਤ ਦੀਆਂ ਵਿਚਾਰਾਂ ਦੀ ਗੱਲ ਹੋਣੀ ਆ, ਇਹਨਾਂ ਲੋਕਾਂ ਨੂੰ ਤਕਲੀਫ ਉੱਥੇ ਹੋਣੀ ਹੈ। ਸੋ ਤੁਸੀਂ ਕਹਿੰਦੇ ਵੀ ਜਿਵੇਂ ਭਾਈ ਰਣਜੀਤ ਸਿੰਘ ਆ ਭਾਈ ਪੰਥਪ੍ਰੀਤ ਸਿੰਘ ਆ ਤੁਹਾਡੀ ਉਹਨਾਂ ਨੂੰ ਸਪੋਰਟ ਆ ਜਿਹੜੀ ਉਹ ਸਿਰਫ ਉਸ ਹੱਦ ਤੱਕ ਆ ਵੀ ਜਦੋਂ ਤੱਕ ਗੁਰਬਾਣੀ ਦੀ ਗੱਲ ਨਹੀਂ ਤੱਤ ਗੁਰਮਤ ਦੀ ਤੁਹਾਡਾ ਕੋਈ ਧੜਾ ਨਹੀਂ ਗਾ ਕੋਈ ਪਾਰਟੀ ਨਹੀਂ ਤੁਹਾਡਾ ਕਿਸੇ ਦਾ ਵੀ ਹੈ ਜਿਹੜੀ ਮਿਹਨਤ ਦੇ ਵਿਚਾਰ ਨੂੰ ਜੇ ਅੱਜ ਸੰਗਤਾਂ ਸੁਣ ਲਓਗੀਆਂ ਅਸੀਂ ਤੱਤ ਗੁਰਮਤ ਦੀ ਵਿਚਾਰ ਜੇ ਕਰ ਰਹੇ ਸੰਗਤਾਂ ਸੁਣਦੀ ਜੇ ਕੱਲ੍ਹ ਨੂੰ ਅਸੀਂ ਵੀ ਕਰਮ ਕਾਂਡ ਕਰ ਰਹੇ ਕਿਹਨੇ ਸੁਣਨਾ ਭਾਵੇਂ ਕੋਈ ਵੀ ਆ ਭਾਵੇਂ ਭਾਈ ਰਣਜੀਤ ਸਿੰਘ ਆ ਭਾਵੇਂ ਭਾਈ ਪੰਥਪ੍ਰੀਤ ਸਿੰਘ ਆ ਧੜਾ ਨਹੀਂ ਹੈਗਾ ਵਿਚਾਰ ਧਾਰਾ ਵੀ ਜੇ ਵਿਚਾਰ ਧਾਰਾ ਕਰਕੇ ਸੰਗਤਾਂ ਜਾ ਰਹੀਆਂ ਜੇ ਜੇ ਇਹਨਾਂ ਲੋਕਾਂ ਨੂੰ ਖਤਰਾ ਜਾ ਰਿਹਾ ਤਾਂ ਹੀ ਵਿਰੋਧ ਕਰਨ ਆ ਰਹੇ ਪਤਾ ਉਹਨਾਂ ਨੂੰ ਵੀ ਇਹ ਤੱਤ ਗੁਰਮਤ ਦੀ ਗੱਲ ਸੰਗਤਾਂ ਤੱਕ ਜਾ ਰਹੀ ਆ ਇਹਨਾਂ ਦੀ ਘਬਰਾਹਟ ਇਸ ਗੱਲ ਦੀ ਨਿਸ਼ਾਨੀ ਹੈ ਇੱਕ ਬੰਦੇ ਕਹਿੰਦੇ ਸੰਗਤਾਂ ਨੂੰ ਸੁਣਨਾ ਨਹੀਂ ਚਾਹੁੰਦੀਆਂ ਸੰਗਤਾਂ ਨੂੰ ਮੂੰਹ ਨਹੀਂ ਲਾਉਂਦੀਆਂ ਸੰਗਤਾਂ ਇਹਨਾਂ ਤੋਂ ਹੁਣਕਲਾਰਾ ਕਰ ਚੁੱਕੀਆਂ ਜੇ ਮੂੰਹ ਨਹੀਂ ਲਾਉਂਦੇ ਤਾਂ ਫਿਰ ਤਾਂ ਸੁਖ ਤੁਹਾਡੇ ਦਾ ਸੁੱਕਾ ਕੰਮ ਤੁਸੀਂ ਚਲੋ ਘਰ ਦੇ ਬਹਿ ਲਓ ਤੁਸੀਂ ਵੀ ਇੱਦਾਂ ਜਿੱਦਾਂ ਇਹ ਕਹਿੰਦੇ ਵੀ ਇਹਨਾਂ ਨੂੰ ਨਾ ਸੁਣੋ ਤੁਹਾਡੇ ਬਾਰੇ ਕਹਿੰਦੇ ਭਾਈ ਜੀ ਸਿੰਘ ਬਾਰੇ ਕਹਿੰਦੇ ਤੇ ਤੁਸੀਂ ਵੀ ਇੱਦਾਂ ਕਿਉਂ ਨਹੀਂ ਕਹਿੰਦੇ ਤੁਸੀਂ ਤਰੀਕਾ ਵਾ ਵੀ ਜੇ ਤਾਂ ਸੰਤ ਸਮਾਜ ਦੇ ਬੰਦੇ ਕਲਾ ਕਰਨ ਉਹਨਾਂ ਦੀ ਤਰ੍ਹਾਂ ਨਾ ਸੁਣੋ ਜੇ ਤੁਸੀਂ ਨਹੀਂ ਕਹਿੰਦੇ ਕਿਉਂ ਨਹੀਂ ਕਹਿੰਦੇ ਨਹੀਂ ਅਸੀਂ ਕੁਝ ਦਾ ਕਾਰਨ ਵੀ ਸ਼ੁਰੂ ਤੋਂ ਬਣਾਇਆ ਵਾ ਵੀ ਜੇ ਕੋਈ ਕੋਈ ਬਾਬਾ ਪ੍ਰਚਾਰ ਕਰਨ ਆ ਰਿਹਾ ਤੁਸੀਂ ਜੇ ਤੁਹਾਨੂੰ ਚੰਗਾ ਲੱਗਦਾ ਸੁਣ ਜਾਓ ਸੰਗਤਾਂ ਨੂੰ ਇੰਨਾ ਸੁਚੇਤ ਕਰ ਦਿਓ ਵੀ ਸੰਗਤਾਂ ਆਪ ਉਹਨਾਂ ਦੇ ਪ੍ਰਚਾਰ ਚ ਲੱਭਣ ਵੀ ਇਹ ਗੁਰਮਤ ਕੀ ਹੈ ਤੇ ਮਨਮਤ ਕੀ ਹੈ ਇਹ ਕੀ ਕਰ ਰਿਹਾ ਇਸ ਇਹ ਸੰਗਤਾਂ ਨੂੰ ਸੁਣਾ ਆਪਣੇ ਵਿਚਾਰ ਸਾਡੇ ਬਾਰੇ ਦੀਵਾਨ ਲਾ ਕੇ ਸੰਗਤਾਂ ਦੱਸਣ ਨਹੀਂ ਕਿ ਇੱਥੇ ਪ੍ਰਚਾਰ ਗਲਤ ਵਾ ਸੰਗਤਾਂ ਨੂੰ ਦੱਸਦੇ ਸੰਗਤਾਂ ਸਾਨੂੰ ਪੁੱਛਣ ਸੰਗਤਾਂ ਸੰਗਤਾਂ ਵਿੱਚ ਇਹੋ ਜਿਹੀ ਵਿਚਾਰ ਲੈ ਜਾਣ ਇਹਨਾਂ ਨੂੰ ਪਤਾ ਕਿ ਜਿਹੜੇ ਵਿਚਾਰ ਅਸੀਂ ਸੰਗਤਾਂ ਨੂੰ ਗੁਰਬਾਣੀ ਦੇ ਲੈਣੇ ਆ ਸੰਗਤਾਂ ਦੇ ਵਿਚਾਰ ਮੰਨ ਲੈਣੇ ਆ ਤੇ ਇਹ ਸਾਡਾ ਪਾਪ ਉਹਨਾਂ ਇਹ ਚਾਹੁੰਦੇ ਵੀ ਹੌਲੀ ਹੌਲੀ ਪ੍ਰਚਾਰਕਾਂ ਨੂੰ ਰੋਕ ਦਿਓ ਤਾਂ ਕਿ ਸੰਗਤਾਂ ਸਾਹਮਣੇ ਗੁਰੂ ਦੀ ਗੱਲ ਹੋਵੇ ਨਾ ਠੀਕ ਹੈ ਠੀਕ ਤਾਂ ਫਿਰ ਜਦੋਂ ਸੰਗਤਾਂ ਆਉਂਦੀਆਂ ਤੁਹਾਨੂੰ ਸਾਨੂੰ ਉਹ ਤੁਹਾਡੇ ਵਿਚਾਰ ਸੁਣਨ ਆਉਂਦੀਆਂ ਨਾ ਕਿ ਕੋਈ ਧੜੇ ਕਰਕੇ ਵਿਚਾਰ ਉਹ ਗੁਰਬਾਣੀ ਦੇ ਜੀ ਇਹ ਗੱਲ ਵੀ ਉਹ ਗੁਰਬਾਣੀ ਦੇ ਵਿਚਾਰ ਸੁਣਾਉਂਦੀਆਂ ਪ੍ਰਚਾਰ
ਠੀਕ ਹੈ ਚਲੋ ਇੱਕ ਮੇਰਾ ਆਖਰੀ ਸਵਾਲ ਤੁਸੀਂ ਜਾਣਾ ਵਾ ਅਤੇ ਵੀ ਚਲੋ ਮੰਨਿਆ ਵੀ ਤੁਸੀਂ ਤੁਹਾਡੀ ਵੀ ਫੈਮਿਲੀ ਤੁਸੀਂ ਵੀ ਫੈਮਿਲੀ ਪਾਲਦੇ ਜੇ ਸਾਰੇ ਖਰਚੇ ਤੁਹਾਡੇ ਵੀ ਜਿੱਦਾਂ ਬਾਕੀ ਆਉਂਦੇ ਹੁੰਦੇ ਆ ਅਤੇ ਪ੍ਰਚਾਰਕ ਨੂੰ ਵੀ ਲੋੜ ਪੈਂਦੀ ਆ ਪੈਸੇ ਦੀ ਜਾਂ ਜੋ ਵੀ ਉਹਨਾਂ ਨੇ ਕਰਨਾ ਆ ਕਾਰੋਬਾਰ ਕਰਨਾ ਅਤੇ ਪਰ ਕਈ ਲੋਕ ਕਹਿੰਦੇ ਵੀ ਇਹ ਬੰਦਾ ਇੱਥੇ ਤੁਹਾਡੇ ਵੱਲੋਂ ਕਹਿੰਦੇ ਆ ਆਪਾਂ ਅਜੀਤ ਸਿੰਘ ਵੀ ਇੱਥੇ ਪੈਸੇ ਕਮਾਉਣ ਆਉਂਦੇ ਆ ਅਤੇ ਹਾਲਾਂਕਿ ਜਿਹੜੇ ਬੰਦੇ ਕਹਿੰਦੇ ਹੋਣਗੇ ਉਹ ਵੀ ਇੱਥੇ ਪੈਸੇ ਕਮਾਉਣ ਹੀ ਆਏ ਆ ਬਿਲਕੁਲ ਬਿਲਕੁਲ ਅਤੇ ਤੁਸੀਂ ਫਿਰ ਤੁਹਾਡੇ ਇੱਥੇ ਆਉਣ ਦਾ ਮਕਸਦ ਕਿੰਨਾ ਮੇਨ ਪਹਿਲੀ ਗੱਲ ਬਾਹਰ ਦੇ ਦੇਸ਼ਾਂ ਪਹਿਲੀ ਗੱਲ ਤੇ ਆ ਵੀ ਇਹ ਹਰ ਇੱਕ ਨੂੰ ਪਤਾ ਕਿ ਜਿਹੜੀਆਂ ਪੰਜਾਬ ਚ ਡੇਰਾਵਾਦ ਨੂੰ ਪ੍ਰਮੋਟ ਕਰਨ ਵਿੱਚ ਬਹੁਤ ਵੱਡਾ ਹਿੱਸਾ ਬਾਹਰ ਲੈਣ ਪਾਇਆ ਪੰਜਾਬ ਵਿੱਚ ਜੇ ਗਾਇਕੀ ਵਧੀਆ ਜੇ ਪੰਜਾਬ ਚ ਕੋਈ ਘਟਨਾਵਾਂ ਵਾਪਰੀਆਂ ਉਹਦੇ ਪਿੱਛੇ ਬਹੁਤ ਵੱਡਾ ਯੋਗਦਾਨ ਆ ਜੇ ਅੱਜ ਇੱਥੇ ਪ੍ਰਚਾਰਕ ਆਉਂਦੇ ਆ ਉੱਥੇ ਸੰਗਤਾਂ ਨੂੰ ਲੋਕਾਂ ਨੂੰ ਦੱਸਦੇ ਕਿ ਭਾਈ ਆਪ ਆਪਣਾ ਪਿੰਡ ਸਾਂਭੋ ਜਾ ਕੇ ਆਪਣੀ ਜ਼ਿੰਮੇਵਾਰੀ ਸਾਂਭੋ ਪੰਜਾਬ ਦੇ 200 ਬੰਦੇ ਨੂੰ ਗੱਲ ਸਮਝਾਉਣੀ ਇੱਥੋਂ ਦੇ ਇੱਕ ਬੰਦਾ ਜਿਹੜਾ ਇਕੱਲਾ ਹੀ ਡੇਰਾਵਾਦ ਨੂੰ ਪ੍ਰਮੋਟ ਕਰ ਰਿਹਾ ਵਾ ਜਾਂ ਉੱਥੇ ਜਾ ਕੇ ਜਿਹੜੇ ਪ੍ਰੋਗਰਾਮ ਉਹਨਾਂ ਨੂੰ ਦੱਸਣਾ ਵੀ ਇਹ ਤੁਸੀਂ ਆਪ ਆਪਣੇ ਪਿੰਡ ਸਾਂਭੋ ਜਾ ਕੇ ਭਾਵੇਂ ਤੁਸੀਂ ਉੱਥੇ ਕਿਸੇ ਬੱਚੇ ਦੀ ਪੜ੍ਹਾਈ ਦਾ ਖਰਚਾ ਚੁੱਕ ਲਓ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਵਾ ਕਹਿਣ ਦਾ ਭਾਵ ਇਹ ਆ ਕਿ ਜਿਹੜੇ ਇੱਥੇ ਹੁਣ ਜਿਹੜੇ ਆਉਂਦੇ ਹੋਣਗੇ ਉਹ ਤੇ ਉਹਨਾਂ ਨੂੰ ਆਪਣੇ ਬਾਰੇ ਪਤਾ ਹੋਊਗਾ ਜਿਵੇਂ ਭਾਵੇਂ ਰਣਜੀਤ ਸਿੰਘ ਹੁੰਦੇ ਆ ਭਾਵੇਂ ਭਾਈ ਪੰਪੂ ਸਿੰਘ ਹੁੰਦੇ ਆ ਗੁਰੂ ਦੀ ਵਿਚਾਰ ਕਿਉਂਕਿ ਜਿੱਥੇ ਵੀ ਆ ਪ੍ਰਚਾਰਕ ਤਾਂ ਪੰਜਾਬ ਤੋਂ ਬਾਹਰ ਵੀ ਅਸੀਂ ਜਾਂਦੇ ਹਾਂ ਵੱਖ ਵੱਖ ਸਟੇਟਾਂ ਜਾਂਦੇ ਹਾਂ ਹੋਰ ਵੀ ਬਹੁਤ ਥਾਂ ਹੈਗੇ ਆ ਕਈ ਸਾਨੂੰ ਇਹ ਸਵਾਲ ਕਰਦੇ ਉਹਨਾਂ ਦੇਸ਼ਾਂ ਕਿਉਂ ਨਹੀਂ ਜਾਂਦੇ ਕਿੰਨੀਆਂ ਮੈਂ ਕਿੰਨੀਆਂ ਦੋ ਵਾਰੀ ਹੋ ਕੇ ਆਇਆ ਕਹਿਣ ਦਾ ਪਾਪਾ ਬਹੁਤ ਦੇਸ਼ ਹੈਗੇ ਜਿੱਥੇ ਗੁਰਮਤਿ ਵਿਚਾਰ ਸੀ ਲੈ ਕੇ ਪਰ ਤੁਸੀਂ ਕਹਿੰਦੇ ਜਿਵੇਂ ਇਹਨਾਂ ਦਾ ਯੋਗਦਾਨ ਜ਼ਿਆਦਾ ਡੇਰਾ ਦੇ ਵਿੱਚ ਜਾਂ ਬਾਕੀ ਤੇ ਫਿਰ ਤੁਸੀਂ ਇੱਥੇ ਪ੍ਰਚਾਰ ਕਿਉਂ ਕਰਨ ਆਉਂਦੇ ਜੀ ਉਹਦਾ ਕਾਰਨ ਹੈ ਨਾ ਜਦੋਂ ਇਸ ਸਿੱਖ ਨੂੰ ਸਮਝ ਆ ਗਈ ਇਸ ਗੱਲ ਦੀ ਕਿ ਜਿਹੜਾ ਜਿਹੜਾ ਸਿੱਖ ਉੱਥੇ ਆ ਕੇ ਇੱਥੋਂ ਮਾਇਆ ਕਰਕੇ ਜਾਂ ਇੱਥੋਂ ਗਾਇਕੀ ਹੁਣ ਕਿਵੇਂ ਸੱਭਿਆਚਾਰ ਮੇਲੇ ਸੇ ਕਰਾਏ ਜਾ ਰਹੇ ਆ ਵੀ ਇਹ ਤੁਸੀਂ ਮੰਨਦੇ ਹੋ ਨਾ ਵੀ ਇੱਥੋਂ ਡਾਲਰ ਪਾਉਣ ਜਾ ਰਹੇ ਆ ਤਾਂ ਹੀ ਡੇਰਾਵਾਦ ਪ੍ਰਮੋਟ ਹੋ ਰਿਹਾ ਨਾ ਜਦੋਂ ਇੱਥੋਂ ਦੇ ਸਿੱਖ ਨੂੰ ਸਮਝ ਆ ਗਈ ਉਹ ਹੀ ਹੁਣ ਤੁਸੀਂ ਸਿਆਸੀ ਗੱਲ ਕਰੋਗੇ ਵੀ ਜਿਹੜਾ ਆਮ ਪਾਰਟੀ ਆ ਸਭ ਤੋਂ ਵੱਧ ਫੰਡ ਕਿੱਥੋਂ ਗਿਆ ਬਾਹਰੋਂ ਗਿਆ ਜੇ ਸਿਆਸੀ ਪਾਰਟੀ ਨੂੰ ਫੰਡ ਬਾਹਰੋਂ ਜਾਂਦਾ ਡੇਰਾਵਾਦ ਵੀ ਪ੍ਰਮੋਟ ਬਾਹਰਲੇ ਸਿੱਖਾਂ ਨੇ ਕੀਤਾ ਜੇ ਇਹੋ ਸਿੱਖ ਪੈਸਾ ਆਪਣੇ ਚੰਗੇ ਥਾਂ ਤੇ ਲਾਉਣ ਇਹ ਡੇਰਾਵਾਦ ਨੂੰ ਠੱਲ ਜਿਹੜੀ ਪੈਸਾ ਦੀ ਇਹੋ ਪੈਸੇ ਨੂੰ ਉਹ ਜਿੱਥੇ ਉਹਨੂੰ ਠੀਕ ਲੱਗਦਾ ਅੱਜ ਕੱਲ੍ਹ ਕੀ ਢਕਵਾਂਸ ਬਣ ਗਿਆ ਵੀ ਮੈਂ 500 ਲੜਕੀ ਦਾ ਪੰਜਾਬ ਵਿੱਚ ਗਰੀਬ ਪਰਿਵਾਰ ਦਾ ਵਿਆਹ ਕਰਨਾ ਇੱਥੋਂ ਪੈਸਾ ਲੈ ਜਾਣਾ ਵਾ ਤੇ ਉੱਥੇ ਭਾਵੇਂ 200 ਦਾ ਕੀਤਾ ਭਾਵੇਂ 100 ਦਾ ਕੀਤਾ ਇੱਕ ਨਾਂ ਚਮਕਣਾ ਵਾ ਤੇ ਬਾਬਾ ਜੀ ਨੇ ਇੰਨੇ ਕੰਮ ਕਰਤੇ ਇਹ ਇਕੱਲਾ ਇਕੱਲਾ ਸਿੱਖ ਆਪਣੇ ਆਪਣੇ ਪਿੰਡ ਦੀ ਜ਼ਿੰਮੇਵਾਰੀ ਚੁੱਕ ਕੇ ਕੰਮ ਕਰ ਸਕਦਾ ਤੇ ਇੱਕ ਤੁਹਾਡੇ ਦਵਾਨਾ ਚ ਜ਼ਿਆਦਾ ਯੂਥ ਬਹੁਤ ਆਉਂਦਾ ਆ ਜਿਹੜਾ ਪਹਿਲਾਂ ਨਹੀਂ ਆਉਂਦਾ ਇਹਦਾ ਕੀ ਕਾਰਨ ਹੈ ਉਹਦਾ ਕਾਰਨ ਆ ਵੀ ਨੌਜਵਾਨ ਨੂੰ ਗੱਲ ਸਮਝ ਆ ਰਹੀ ਹੈ ਜਿਹੜੀ ਵਿਚਾਰ ਵਾ ਉਹਦੇ ਪਕੜ ਚ ਆ ਰਹੀ ਆ ਵੀ ਗੱਲ ਗੁਰਮਤਿ ਆਹ ਵਾ ਜਿਹੜੀ ਮੈਨੂੰ ਕੁਝ ਵੱਖਰਾ ਕਰਨ ਦੀ ਜ਼ਰੂਰਤ ਨਹੀਂ ਹੈਗੀ ਇਹਨਾਂ ਡਰਾਈ ਇੰਨਾ ਗਿਆ ਸੀ ਵੀ ਨੌਜਵਾਨ ਲੱਗਦਾ ਸੀ ਜਿਹੜੀ ਇਹ ਵਿਚਾਰ ਦੇ ਰਿਹਾ ਮੇਰੇ ਕੋਲ ਅਪਣਾਈ ਨਹੀਂ ਜਾਣੀ ਜੋ ਜੋ ਗੁਰਬਾਣੀ ਦੀ ਵਿਚਾਰ ਦੱਸੀ ਜਾ ਰਹੀ ਕਿ ਤੁਸੀਂ ਆਪਣਾ ਕੰਮ ਕਾਰ ਕਰਦੇ ਆ ਸੋਚ ਚ ਹੀ ਰੱਖਣੀ ਆ ਜਿਹੜੀ ਗੱਲ ਗੁਰੂ ਸਾਹਿਬ ਨੇ ਸਮਝਾਈ ਆ ਉਹ ਜੋ ਨੌਜਵਾਨ ਨੂੰ ਸਮਝ ਆ ਰਹੀ ਆ ਤੇ ਉਹ ਤੜਾ ਤੜੇ ਸਬੰਧ ਤੋਂ ਰਿਹਾ ਠੀਕ ਹੈ ਚਲੋ ਆਖਰੀ ਸਵਾਲ ਹੈ ਸੱਚੀ ਮਤੇ ਜਿਹੜਾ ਹੁਣ ਮਤਲਬ ਜਿੱਦਾਂ ਸਾਧ ਸਮਾਜ ਆ ਕੋਈ ਜਾਂ ਹੋਰ ਵੀ ਕੋਈ ਆਪਾਂ ਕਹਿੰਦਾ ਨਾਮ ਹੀ ਲੈਂਦੇ ਤੁਹਾਡੇ ਖਿਲਾਫ਼ ਆ ਦੂਜਾ ਆ ਤੇ ਤੁਸੀਂ ਵੀ ਕੋਈ ਚਿੱਠੀ ਛੁੱਟੀ ਏਦਾਂ ਲਿਖਦੇ ਜੇ ਵੀ ਤੁਸੀਂ ਕਿਤੇ ਅਕਾਲ ਤਖ਼ਤ ਸਾਹਿਬ ਜਾ ਰਹੇ ਹੋ ਉਹਨਾਂ ਦੇ ਖਿਲਾਫ਼ ਦਿਓ ਵੀ ਆਹ ਬੰਦੇ ਏਦਾਂ ਏਦਾਂ ਆ ਤੇ ਸਾਨੂੰ ਕਰਦੀ ਲੋੜ ਨਹੀਂ ਜੀ ਇਹ ਲੋਕ ਹਾਰੇ ਹੋਏ ਆ ਇੱਕ ਬੰਦੇ ਦੇ ਜ਼ਹਿਰ ਨੂੰ ਮੰਨਦੇ ਨੇ ਦੂਜੇ ਬੰਦੇ ਸ਼ਿਕਾਇਤਾਂ ਲਾ ਲਾ ਕੇ ਭਾਈ ਜੀ ਉਹ ਪ੍ਰਚਾਰ ਦਾ ਵਿਰੋਧ ਕਰੋ ਜੀ ਉਹਦਾ ਪ੍ਰਚਾਰ ਸਮਾਗਮ ਨਾ ਹੋ ਜਾਓ ਜੀ ਇਹ ਹਾਰੇ ਹੋਏ ਲੋਕ ਆ ਭੱਜਦੇ ਉਧਰ ਨੂੰ ਜਾ ਕੇ ਜੇ ਇਹਨੇ ਸਿੱਧੇ ਜਿੰਨੀ ਐਨਰਜੀ ਇਹਨਾਂ ਕੰਮਾਂ ਤੇ ਲਾਉਂਦੇ ਭਾਵੇਂ ਟਕਸਾਲ ਆ ਭਾਵੇਂ ਖੰਡ ਨੂੰ ਜਿੱਦਾ ਵਾ ਭਾਵੇਂ ਬਾਕੀ ਦਿੰਦਾ ਵਾ ਜਿਹੜੀ ਇਹ ਸਾਡੇ ਸਮਾਗਮਾਂ ਤੇ ਰੋਕਣ ਦੀ ਐਨਰਜੀ ਵੇਸਟ ਕਰ ਰਹੇ ਆ ਇਹ ਆਪਣੇ ਦੁਆਨੇ ਕਿਉਂ ਨੀ ਆਉਂਦੇ ਜਿਹੜੇ ਗੁਰਦੇ ਦੱਸੀ ਜਾਂਦੇ ਉੱਥੇ ਚਾਰ ਚਾਰ ਦੁਆਨੇ ਆਪਣੇ ਪੰਜਾਬ ਦੇ ਪਿੰਡਾਂ 'ਚ ਰੱਖਣ ਬਹੁਤ ਬਹੁਤ ਧੰਨਵਾਦ।